ਜਿੱਥੇ ਇੱਕ ਪਾਸੇ ਸਾਡੀ ਮੋਦੀ ਸਰਕਾਰ ਗਾਂ ਸਾਡੀ ਮਾਂ ਹੈ ਦਾ ਨਾਰਾ ਚੱਕੀ ਫਿਰਦੀ ਆ ਅਤੇ ਬਲਦ ਗਾਵਾਂ ਨੂੰ ਮਾਰਨ ਵਾਲਿਆਂ ਦੇ ਖਿਲਾਫ ਜੰਗ ਵਿੱਢ ਲੈਂਦੀ ਆ ਉੱਥੇ ਹੀ ਮੋਦੀ ਸਰਕਾਰ ਇਹਨਾਂ ਦੀ ਦੇਖ-ਰੇਖ ਲਈ ਕੁਝ ਵੀ ਕਰਦੀ ਨਜ਼ਰ ਨਹੀਂ ਆ ਰਹੀ ਜਿਸ ਦਾ ਨਤੀਜਾ ਹੈ ਕਿ ਸਾਡੀਆਂ ਸੜਕਾਂ ਤੇ ਖੇਤਾਂ 'ਚ ਬਹੁ ਗਿਣਤੀ 'ਚ ਆਵਾਰਾ ਪਸ਼ੂ ਫਿਰਦੇ ਨੇ ਜੋ ਜਾਂ ਤਾਂ ਕਿਸੇ ਵੱਡੀ ਘਟਨਾ ਦਾ ਕਾਰਨ ਬਣਦੇ ਨੇ ਜਾਂ ਖੇਤਾਂ 'ਚ ਜਾ ਕੇ ਲੋਕਾਂ ਦੀਆਂ ਫਸਲਾਂ ਨੂੰ ਤਹਿਸ਼-ਨਹਿਸ਼ ਕਰ ਦਿੰਦੇ ਨੇ ਜਿਸ ਦੇ ਚੱਲਦਿਆਂ ਕਈ ਵਾਰ ਗੁੱਸੇ 'ਚ ਆਏ ਕਿਸਾਨ ਅਜਿਹਾ ਫੈਸਲਾ ਲੈ ਬੈਠਦੇ ਨੇ ਜਿਸ ਦੇ ਇੰਜਾਮ ਦਾ ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਹੁੰਦਾ ਜਿਸ ਦੇ ਚੱਲਦਿਆਂ ਤਰਨਤਾਰਨ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਪੰਗਾਲਾ ਤੋਂ ਇੱਕ ਬਲਦ ਅਤੇ ਇੱਕ ਗਾਂ ਨੂੰ ਗੋਲੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਜਿਸ 'ਚ ਬਲਦ ਦੀ ਮੌਕੇ ਤੇ ਮੌਤ ਹੋ ਗਈ ਅਤੇ ਗਾਂ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਤੜਫ ਰਹੀ ਆ ਪਹਿਲਾਂ ਦੇਖੋ ਕਿਸਾਨ ਦੀ ਬੇਇਨਸਾਫੀ ਦੀਆਂ ਕੁਝ ਤਸਵੀਰਾਂ ਜਾਣਕਾਰੀ ਅਨੁਸਾਰ ਬੀਤੀ ਰਾਤ ਅਵਾਰਾ ਪਸ਼ੂ ਕਿਸਾਨ ਬਲਜੀਤ ਸਿੰਘ ਦੇ ਖੇਤਾਂ 'ਚ ਚਾਰਾ ਚਾਰ ਰਹੇ ਸਨ ਜਿਸ ਕਾਰਨ ਗੁੱਸੇ 'ਚ ਆਏ ਬਲਜੀਤ ਸਿੰਘ ਅਤੇ ਉਸਦੇ ਸਾਥੀਆਂ ਨੇ ਪਹਿਲਾਂ ਤਾਂ 3 ਗੋਲੀਆਂ ਬਲਦ ਨੂੰ ਮਾਰ ਦਿੱਤੀਆਂ ਜਿਸ ਕਾਰਨ ਉਸਦੀ ਥਾਂ 'ਤੇ ਹੀ ਮੌਤ ਹੋ ਗਈ ਅਤੇ ਬਾਅਦ ਵਿੱਚ 2 ਗੋਲੀਆਂ ਗਾਂ ਦੇ ਮਾਰ ਦਿੱਤੀਆਂ ਜੋ ਇੱਕ ਦਰਖਤ ਕਿਨਾਰੇ ਤੜਫ ਰਹੀ ਆ ਜਦੋਂ ਇਸ ਬਾਬਤ ਪਿੰਡ ਵਾਸੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਦਾ ਪ੍ਰਜੋਰ ਵਿਰੋਧ ਕੀਤਾ ਅਤੇ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਚੌਂਕੀ ਤੂਤ ਥਾਣਾ ਸਦਰ ਪੱਟੀ ਨੂੰ ਦਿੱਤੀ ਪਰ ਪੁਲਿਸ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਇਹ ਸਾਰੀ ਜਾਣਕਾਰੀ ਪਿੰਡ ਵਾਸੀਆਂ ਨੇ ਮੀਡੀਆ ਨਾਲ ਵੀ ਸਾਂਝੀ ਕੀਤੀ ਕੱਲ ਆ ਜੀ ਇਹ ਬਲਜੀਤ ਸਿੰਘ ਆ ਭੰਗਾਲੇ ਦਾ ਕਿਸਾਨ ਬਲਜੀਤ ਸਿੰਘ ਇਹਨਾਂ ਨੇ ਰਾਤ ਭਜਾ ਕੇ ਲਿਆਣ ਕੇ ਇੱਕ ਨੂੰ ਤਾਂ ਗੋਲੀ ਮਾਰ ਕੇ ਰਾਤ ਮਾਰਤਾ ਖੰਡਾ ਸਿੰਘ ਇੱਕ ਆ ਗਿਆ ਤੁਹਾਡੇ ਸਾਹਮਣੇ ਆ ਇਹਨੂੰ ਤਿੰਨੇ ਮਾਰੀਆਂ 3 ਗੋਲੀਆਂ ਨੇ ਇੱਕ ਲੱਤੜਾ ਤੀ ਜੀ ਕੰਨ ਡਾਤਾ ਜੀ ਇੱਕ ਮੂੰਹ 'ਚ ਵੱਜੀ 3 ਗੋਲੀਆਂ ਮਾਰੀਆਂ 3 ਹੀ ਜਾ ਕੇ ਫਿਰ ਉਹ ਵੱਜੀਆਂ ਜੀ ਇਸ ਸੰਬੰਧੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਦੱਸਿਆ ਹਾਂਜੀ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਉਹਨਾਂ ਦੇ ਕਾਰਵਾਈ ਕਰਾਂਗੇ ਦੇਖੋ ਮੁੱਖ ਵੇਖ ਕੇ ਚਲੇ ਗਏ ਆ ਕੋਈ ਗਾਂ ਹਿੰਦ ਵਾਲਿਆਂ ਨੂੰ ਜਾਂ ਗਾਂ ਪਰ ਗਾਂ ਰੱਖਿਆ ਦਾ ਵਾਲਿਆਂ ਨੂੰ ਕਿਸੇ ਨੂੰ ਜਾਣੂ ਕਰਵਾਇਆ ਉਹ ਸਾਡੇ ਬੰਦੇ ਗਏ ਆ ਵੀ ਉਹ ਕੀ ਕਰਦੇ ਆ ਇਹ ਭਾਜੀ ਗਾਵਾਂ ਦੋਵੇਂ ਆਪਣੇ ਇੱਥੇ ਹੈ ਸੀ ਦੋਵੇਂ ਅਤੇ ਡਰੇਨ 'ਤੇ ਭਾਜੀ ਝਕਾ ਘੂ ਖਾਂਦੇ ਅਤੇ ਪਾਣੀ ਪੂਣੀ ਪੀ ਕੇ ਇੱਥੇ ਬਹਿ ਜਾਂਦੀਆਂ ਹੈ ਇਹ ਭਾਜੀ ਬਲਜੀਤ ਸਿੰਘ ਸਨ ਆਫ ਜਸਵੰਤ ਸਿੰਘ ਨੇ ਰਾਤ ਭਾਜੀ ਤਕਰੀਬਨ 1 ਵਜੇ ਮਾਰੀਆਂ ਇਹਨਾਂ ਨੂੰ ਗੋਲੀਆਂ 3 ਰਾਊਂਡ ਇਹਦੇ ਮਾਰੇ ਫਾਇਰ ਜੀ 2 ਦੇ ਮਾਰੇ 1 ਜੀ ਉਹ ਤੜਫਣ ਦਿਆ ਜੀ ਤੇ 1 ਮਰ ਗਿਆ ਜੀ ਮਰ ਗਈ ਦੂਜੇ ਪਾਸੇ ਜਦੋਂ ਇਸ ਬਾਬਤ ASI ਕਿਰਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਬੰਦੀ ਕਾਰਵਾਈ ਕਰਨ ਦੀ ਗੱਲ ਕਰਦੇ ਨਜ਼ਰ ਆਏ ਉੱਥੇ ਹੀ ਉਹ ਦੋਸ਼ੀ ਬਲਜੀਤ ਸਿੰਘ ਦਾ ਪੱਖ ਪੂਰਦੇ ਵੀ ਨਜ਼ਰ ਆਏ ਬਹੁਤ ਨੁਕਸਾਨ ਹੈ ਜੀ ਪਿੰਡ ਭੰਗਾਲੇ ਆਵਾਰਾ ਫਿਰਦਾ ਸੀ ਜਿਹੜਾ ਮਾਰਕਾ ਸੀ ਤੇ ਜੱਟਾਂ ਦੇ ਜਿਵੇਂ ਜ਼ਿਮੀਂਦਾਰ ਆਪਣੀਆਂ ਖੇਤਾਂ ਨੂੰ ਰਾਤ ਨੂੰ ਮੋਟਰ ਛੱਡੀ ਜਾ ਕੋਈ ਖੇਤਾਂ ਨੂੰ ਜਾ ਰਿਹਾ ਕੋਈ ਆ ਰਿਹਾ ਹਰਵਿੰਦਰ ਸਿੰਘ ਨਾਮੀ ਜ਼ਿਮੀਂਦਾਰ ਹੈ ਜੀ ਉਹਨਾਂ ਨੇ ਨੌਕਰ ਰੱਖਿਆ ਸੀ ਉਹਨੂੰ ਰਾਤ 12 ਵਜੇ ਇਹਨੇ ਮਾਰਿਆ ਜੀ ਨੌਕਰ ਦਾ ਨਾਂ ਹੀ ਸੁਰਜੀਤ ਸਿੰਘ ਸੀਤੂ ਸਨ ਆਫ ਗੁਜਰ ਸਿੰਘ ਕੌਮ ਸਾਂਝੀ ਸਿੰਘ ਵਸ ਸੰਘਾੜਾ ਉਮਰ ਤਕਰੀਬ 50-55 ਸਾਲ ਜੀ ਉਹਦੇ ਪੈਰ 'ਤੇ ਸੱਟ ਲਾਈ ਆ ਸਿਰ ਦੇ ਲਾਗੇ ਲਾਈ ਜੀ ਉਹ ਮਹਾਂ ਬਚਿਆ ਜੀ ਉਹ ਪਿੰਡ 'ਚ ਪਾਰਟੀਬਾਜ਼ੀ ਕਰਕੇ ਜਿਹੜੇ ਬੰਦੇ ਨੇ ਉਹਨੂੰ ਬੋਲਦ 'ਤੇ ਮਰਿਆ ਆ ਜੀ ਜਿਸ ਤੋਂ ਜਿਹੜਾ ਅਸੀਂ ਵੈਰੀਫਾਈ ਕਰਨ ਡੇ ਇਹ ਕਿਹੜੇ ਬੰਦੇ ਨੇ ਕੀਤੀ ਆ ਇੱਕ ਸਰ ਗਾਂ ਵੀ ਡਰੇਨ ਦੇ ਉੱਪਰ ਮਰੀ ਪਈ ਉਹਦੇ ਵੀ ਗੋਲੀਆਂ ਵੱਜੀਆਂ ਹੋਈਆਂ ਉਹਦੇ ਬਾਰੇ ਨਹੀਂ ਮੈਨੂੰ ਕੋਈ ਇਨਫੋਰਮੇਸ਼ਨ ਜੀ ਮੈਂ ਵੈਰੀਫਾਈ ਕਰ ਰਿਹਾ ਜੇ ਤੁਹਾਨੂੰ ਕੋਈ ਬਿਆਨ ਲਿਖਾਉਂਦਾ ਬੰਦਾ ਤਾਂ ਉਹਦੇ ਬਿਆਨ ਦੇ ਲਿਹਾਜ਼ 'ਚ ਕਾਰਵਾਈ ਕਰਾਂਗੇ ਨਹੀਂ ਤਾਂ ਡਰਾਫਟ 'ਚ ਕਰਕੇ ਅਤੇ ਕਾਨੂੰਨ ਦੇ ਹਿਸਾਬ ਨਾਲ ਕਰ ਦਿੰਦੇ ਚੱਕਦੇ ਟੀਵੀ ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈੱਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ